सत्रकाल जी तुसी वेख रहे हो पीबीसी न्यूज ते तुहाडे नाल हां सिमरन हंस ते अज साडे नाल इस वक्त स्टूडियो दे विच सुखविंदर सिंह शिंदी जी मौजूद ने जिन्हां नूं श्रोमणी अकाली दल वल्लों ट्रांसपोर्ट विंग दा वाइस प्रेजिडेंट अज अनाउंस कीता गया। उन्हां नाल गल्लबात करांगे की उन्हां दे मुद्दे ने जाणांगे। उस दे नाल ही साडे नाल आईटी विंग दे प्रेजिडेंट अमन शर्मा जी भी मौजूद ने, उन्हां नाल भी गल्लबात करांगे। सत्रकाल जी। सत श्रीकाल जी। सत श्रीकाल जी। सर सब तो पहला तो बहुत बहुत स्वागत है तुहाडा ते धन्नवाद तुसी साडे लई टाइम कढ़िया स्टूडियो च पहुंचे हो। तो मैं जरूर जानना चाहवांगी कि तुहाडे ट्रांसपोर्ट नू लैके स्पैशली इन्हां जिहड़े बहुत ट्रांसपोर्टर्स ने दुखी ने अज दे टाइम दे विच बहुत उन्हां नू प्रॉब्लम्स आ रही ने, की तुहाडे मुद्दे रहणगे ते की चीज़ां ने जिहड़ियां तुसी नोटिस कीतियां ने भी की प्रॉब्लम्स उन्हां नू आ रही ने, मैं जरूर चाहवांगी तुसी दस्सो। पहला तो मैं बेनती करूँगा सरदार सुखबीर सिंह बादल जी का बहुत बहुत धन्नवाद जिन्हां ने सानू चुणिया, सानू चंगा नुमाइंदा समझ के चुनिया। सो सब तो बड़े मुद्दे हैं जिहड़े ट्रांसपोर्ट के, कैप्टन सरकार ने अनुसार पहल तो ट्रक यूनियन तोड़िया, ट्रक यूनियन का बहुत बड़ा नुकसान होया जिदे विच किसी मालक को पंज गड्डिया किसी को दस गड्डिया वो तोड़ के अच किसी को एक गड्डी रह गई, कई ने तो बेच के टेंपू तक पै ले। हुण असीं सुखबीर जी ने कल साडे प्रधान जी ने कहा पटियाले नूं असीं पटियाले दे विच 12 तरीक नूं एक बहुत बड़ा धरना रखन जा रहे हैं जिदे विच पूरे पंजाब का धरना होगा, बठिंडे तो पठानकोट तो हरेक शहर तो 10-10, 20-20 गड्डियां आउणगियां, सारे पंजाब के प्रधान आउणगे धरना लाउण लगियां जिहड़े कि पेट्रोल दियां वधियां कीमतां ते रोज़ कीमत वधी जा रही आ, किराया भाड़ा वध नहीं रहा। सब तो पहल के आधार पर असीं धरना इसी दा लाउणा भी पेट्रोल दियां कीमतां थल्ले आउण तां कि आम पब्लिक वधिया रोटी रोजी चला सके जी। तो इस जरा धरना लगाने की गल की जा रही है तो खबरों से भी सुनने आया तो इस कोई टैक्स में लैके घटाने की मंग भी की जाएगी? टैक्स घटावे जो सरकार आऊगी, एक स्टिकर जारी करा जोड़ा कि पंजाब का स्टेट का एक स्टिकर जारी होगा टैक्स का, वह हरेक गड्डी के व्हीकल के फरंट शीशे से लगे होगा, आम पबलिक लाइना में लगन की लड़ नहीं होगा, एक स्टिकर दे जारी हो पूरे इंडिया गड्डी घूम सकती है जी। वो मतलब आम वर्ग को बहुत फायदा होगा जी। तो सर ये धरना कितना लंबा समय चलेगा तो की ये प्रॉपरली मुद्दे रहेंगे? एक तो टैक्स का हो गया, एक पेट्रोल का हो गया। मैं थोड़े इहदा मेन मुद्दा तो यही है जी भी जिहड़ा डीजल के रेट बढ़े हुए हैं, देखो डीजल के रेट जे बढ़ते हैं तो जड़ियाँ एसेंशियल चीज़ा है उन्होंने ऑटोमैटिक रेट बढ़ते हैं क्योंकि उन्ना ही भाड़ा बढ़ जाता, उन्ना ही अगे चीज़ का रेट बढ़ जाता। तो आम जनता लई भी पक्ष की गल, असीं तां कहूंगे भी सानू आम जनता भी ज्वाइन करे जिन्हां दा यानी कि ट्रकां दे नाल भी कोई बिजनेस, ट्रक बिजनेस दे नाल भी कोई संबंध नहीं, वह भी उन्होंने भी आना चाहिए साढ़े नाल। तो जिमें कि असी खबरां सुन लेंदे हैं या फिर जिमें दे पी आर वाले रिपोर्ट्स भेजते हैं तो गल की जाती है कि बहुत सारे जिहड़ियां प्रॉब्लम्स ने सरकारां वालों सॉल्व हो गई ने, पर ग्राउंड रियलिटी जिहड़ी हुंदी है वो कोई होर हुंदी है। तो जिमें कि तुसी भी मोहाली ट्रक यूनियन के प्रधान रह चुके हो तो तुसी, मैं जरूर चाहवांगी कि यह दसो कि ट्रक यूनियनस नूं इस टाइम पर की प्रॉब्लम्स आ रही ने, तो तुसी जेकर तुहाडी सरकार आउंदी है तुसी उन्हां प्रॉब्लम्स नूं किवें हल कर दोगे? ट्रक यूनियन दा असीं पिछे 9 साल लगातार ट्रक यूनियन के प्रधान रहे, जदों की असी ट्रक यूनियन तो उतरे हैं जां असी ट्रक यूनियन छड्डी आ, साढ़े हुंदे उत्थे 500 दे करीब ट्रक से यूनियन दे विच, हुण उत्थे 200-150 ट्रक वध तो वध इन्ना ट्रक रह गया यूनियन दे विच। जेकर उन्हां नूं घाटा पै रहा, यह सरकार ने घाटा पाया यूनियन तोड़ियां तां घाटा पाया, साढ़े सुखबीर जी प्रधान जी ने कहा जदों साडी सरकार आउंदी सब तो पहला कदम होगा ट्रांसपोर्ट ट्रक यूनियन बहाल करन दा, जदों यूनियन बहाल हो गई पंजाब दे विच ऑटोमैटिक व्यापार बढ़ जाऊगा क्योंकि हुण बाहर दी गड्डी कोई बंबे आउंदी आ, कोई कलकत्ते तो आउंदी आ, वो आउंदी आ खुला माल भर के निकल जांदी आ, जिहड़ियां लोकल गड्डियां इत्थे मोहाली दियां गड्डियां है उन्हां नूं माल नहीं मिलदा, वह बाहरों आउंदियां इत्थों माल चक के सस्ते रेट ते लंघ जांदियां है, ये बहुत बड़ा फायदा होगा लोकल गड्डियां नूं इहदा जी। ते लोकल गड्डियां लई मतलब तुसी इस पक्ष दे विच की करोगे? ये पक्ष के असी ट्रांसपोर्ट का वो तो मदद करूँगा जी जिनी भी हो सकती है जी। एक तो हूँ कल 12 तरीक न असी कैप्टन साहब न मेमोरेंडम दे के आना जी भी डीजलों का साढ़े नाल होके मतलब कैप्टन सरकार मदद करे साड़ी ट्रांसपोर्ट हूँ रोली पई आ, कोई यदि सुनवाई नहीं कर रहा जी, मौके की सरकार आ कैप्टन साहब यूनियन तोड़ी बैठे, साड़ी सरकार आऊगी यूनियन मुड़ तो बहाल होगी, खुशहाली आऊगी ट्रांसपोर्टर जी।
ਤੇ ਇੱਕ ਯੂਨੀਅਨ ਦੇ ਹੋਣ ਨਾਲ ਜਾਂ ਫਿਰ ਜਿਵੇਂ ਤੁਸੀਂ ਕਹਿੰਦੇ ਹੋ ਕਿ ਟਰੱਕ ਜਿਹੜੇ ਨੇ ਪਹਿਲਾਂ 500 ਹੁੰਦੇ ਸੀ ਥੋੜ੍ਹੇ ਰਹਿ ਗਏ, ਇਹ ਕਿਸ ਤਰ੍ਹਾਂ ਘਾਟਾ ਪੈ ਰਿਹਾ, ਇਸਦਾ ਮੇਨ ਕੀ ਕਾਰਨ ਹੈ? ਅਤੇ ਇਸ 'ਤੇ ਜਿਹੜੇ ਟਰੱਕ ਯੂਨੀਅਨਸ ਦੇ ਮੈਂਬਰ ਨੇ, ਤੁਸੀਂ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਉਹਨਾਂ ਨੂੰ ਅਪੀਲ ਇਹੀ ਕਰਨੀ ਚਾਹੁੰਦੇ ਹਾਂ ਵੀ ਰਲ ਕੇ ਇੱਕ ਮੁੱਠ ਹੋ ਕੇ ਚੱਲੋ, ਉਹਦੇ ਨਾਲ ਇੱਕੇ ਵਿੱਚ ਬਰਕਤ ਆ ਜੀ। ਟਰੱਕ ਯੂਨੀਅਨ ਜਦੋਂ ਇੱਕਾ ਹੁੰਦਾ ਜੀ ਤਾਂ ਆਟੋਮੈਟਿਕ ਪਹਾੜਾ ਵੱਧਦਾ ਜੀ। ਜਿਕਣਾ ਹੁਣ ਦਿੱਲੀ ਤੋਂ ਗੱਡੀ 5000 ਤੋਂ ਆਉਂਦੀ ਆ, ਉਹ ਇੱਥੋਂ 3000 'ਚ ਵੀ ਉਹਨੂੰ ਬਾਰਾ ਖਾ ਜਾਂਦਾ ਜੀ। ਜਿਹਨੇ ਸਪੈਸ਼ਲੀ ਮਾਲ ਲੈ ਕੇ ਜਾਣਾ ਜੀ ਇੱਥੇ ਦਿੱਲੀ ਜੀ, ਉਹਨੂੰ 5000 'ਚ ਬਾਰਾ ਨਹੀਂ ਖਾਂਦੇ। ਫਿਰ ਜੇ ਯੂਨੀਅਨਾਂ ਹੋਊਗੀਆਂ ਜੀ ਫਿਰ ਪ੍ਰੋਪਰ ਰੇਟ ਬੰਨਿਆ ਜਾਊਗਾ, ਫਿਰ ਜੀ ਮਾਲਕ ਨੂੰ ਪੈਸਾ ਚਾਰ ਬਚਣ ਲੱਗ ਜਾਂ ਆਪੇ ਕਾਮਯਾਬ ਹੁੰਦੇ ਜੀ। ਟਰੱਕਾਂ ਤੋਂ ਇਲਾਵਾ ਟਰਾਂਸਪੋਰਟ ਦੇ ਵਿੱਚ ਹੋਰ ਵੀ ਕਈ ਮੋਡਸ ਆਉਂਦੇ ਨੇ, ਜਿਵੇਂ ਨੋਰਮਲ ਆਟੋ ਰਿਕਸ਼ਾ ਵਾਲੇ ਹੋ ਗਏ ਜਾਂ ਫਿਰ ਦੂਸਰੀਆਂ ਟੈਕਸੀਜ਼ ਹੋ ਗਈਆਂ, ਉਹਨਾਂ ਦੇ ਵਾਸਤੇ ਕੀ ਰਿਡੰਪਸ਼ਨਸ ਹੋਣਗੀਆਂ ਤੁਹਾਡੀ ਸਰਕਾਰ ਦੇ ਵਿੱਚ, ਅਤੇ ਉਹਨਾਂ ਲਈ ਤੁਸੀਂ ਕੀ ਕਰੋਗੇ? ਹੁਣ ਜਦੋਂ ਦਾ ਇਹ ਕਰੋਨਾ ਤੋਂ ਲੋਕਡਾਊਨ ਚੱਲ ਰਿਹਾ ਜੀ, ਬੱਸਾਂ ਨੂੰ ਸਭ ਤੋਂ ਬੜਾ ਘਾਟਾ ਪਿਆ ਜੀ। ਬੱਸਾਂ ਤਾਂ ਖੜੀਆਂ ਜੀ, ਪੈਟਰੋਲ ਦੀਆਂ ਕੀਮਤਾਂ ਕਿੱਥੇ ਪਹੁੰਚ ਗਈਆਂ, ਟੈਕਸ ਉਹਨਾਂ ਨੂੰ ਭਰਨੇ ਪੈ ਰਹੇ ਖੜੀਆਂ ਦੇ ਵੀ। ਇੱਕ ਤਾਂ ਉਹ ਟੈਕਸ ਮਾਫ਼ ਹੋਣੇ ਚਾਹੀਦੇ ਉਹਨਾਂ ਦੇ ਜੀ। ਆਟੋ ਰਿਕਸ਼ਾ ਉਹਨਾਂ ਦੀਆਂ ਵੀ ਕਿਸ਼ਤਾਂ ਟੁੱਟ ਟੁੱਟ ਕੇ ਕਿੱਥੇ ਪਹੁੰਚ ਗਈਆਂ ਜੀ, ਕਿਸ਼ਤਾਂ ਤਾਂ ਭਰ ਨਹੀਂ ਚੱਕ ਸਕੇ ਜੀ, ਉਹਨਾਂ ਦੀਆਂ ਵੀ ਮਾਫ਼ ਹੋਣੀਆਂ ਚਾਹੀਦੀਆਂ, ਉਹਨਾਂ ਦਾ ਟੈਕਸ ਵੀ ਮਾਫ਼ ਹੋਣਾ ਚਾਹੀਦਾ। ਸਾਰਾ ਵਰਗ ਇਸੀ ਕਰਕੇ ਘਾਟੇ 'ਚ ਚਲੇ ਗਿਆ ਜੀ, ਚਾਹੇ ਆਟੋ ਰਿਕਸ਼ਾ ਹੈ, ਚਾਹੇ ਆਪਣਾ ਥ੍ਰੀ ਵੀਲਰ ਆ, ਚਾਹੇ ਬੱਸ ਆ ਜੀ, ਸਾਰਿਆਂ ਦਾ ਨੁਕਸਾਨ ਇੱਕ ਪੈਟਰੋਲ ਦੇ ਨਾਲ ਆ ਜੀ। ਪੈਟਰੋਲ ਦੀਆਂ ਕੀਮਤਾਂ ਕਿਤੋਂ ਤੋਂ ਕਿਤੇ ਪਹੁੰਚ ਗਈਆਂ, ਇਸ ਕਰਕੇ ਅਸੀਂ 12 ਤਰੀਕ ਨੂੰ ਸਾਰੇ ਆਟੋ ਰਿਕਸ਼ਾ ਬੱਸਾਂ ਵਾਲੇ ਟਰੱਕਾਂ ਵਾਲੇ ਕੈਪਟਨ ਸਾਹਿਬ ਨੂੰ ਮੈਮੋਰੈਂਡਮ ਦੇਣ ਜਾਣਗੇ ਇਕੱਠੇ ਹੋ ਗਏ ਜੀ। ਤਾਂ ਜਿਹੜੇ ਆਮ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਟਰਾਂਸਪੋਰਟ ਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਟੈਕਸਿਸ ਕਿਵੇਂ ਹੁੰਦੇ ਨੇ ਜਾਂ ਕਿਉਂ ਪੇ ਕੀਤੇ ਜਾਂਦੇ ਨੇ, ਕਿੰਨੇ ਕੁ ਪਰਸੈਂਟ ਹੁੰਦੇ ਨੇ, ਜਿਨ੍ਹਾਂ ਨੂੰ ਇਹ ਜਾਣਕਾਰੀ ਨਹੀਂ ਹੈਗੀ ਉਹਨਾਂ ਲਈ ਜਾਣਕਾਰੀ ਜ਼ਰੂਰੀ ਹੈ, ਮੈਂ ਚਾਹਾਂਗੀ ਇਸ ਬਾਰੇ ਵੀ ਤੁਸੀਂ ਜ਼ਰੂਰ ਦੱਸੋ। ਹਾਂਜੀ ਹਾਂ, ਆਪਣਾ ਪੰਜਾਬ ਦਾ ਜਿਸ ਤਰ੍ਹਾਂ ਟੈਕਸ ਆ ਜੀ, ਇਹਦਾ 5000 ਪਰ ਸਟੇਟ ਦਾ ਟੈਕਸ ਹੁੰਦਾ ਜੀ। ਜਿੱਦਾਂ ਹਰਿਆਣੇ ਦਾ 5000 ਸਟੇਟ, ਹਰੇਕ ਦਾ ਥਾਂ ਦਾ ਸਟੇਟ ਦਾ ਟੈਕਸ ਆ। ਅਸੀਂ ਇਹੀ ਬੇਨਤੀ ਕਰ ਰਹੇ ਹਾਂ ਸਰਕਾਰ ਨੂੰ, ਜਿਹੜਾ ਸਟਿੱਕਰ ਬਣਾਉਣਾ ਆਪਣੀ ਸਟੇਟ ਦਾ ਜੀ, ਵੀ ਇੱਥੋਂ ਹੀ ਔਨਲਾਈਨ ਟੈਕਸ ਭਰ ਜੇ ਕਰੂਗਾ ਪੂਰੇ ਆਲ ਇੰਡੀਆ ਦਾ, ਉਹਦਾ ਸਟਿੱਕਰ ਜਾਰੀ ਹੋ ਜੂਗਾ, ਉਹਨੂੰ ਔਨਲਾਈਨ ਕਿਤੇ ਵੀ ਚੈੱਕ ਕਰ ਸਕਦੇ ਹਾਂ। ਹੁਣ ਨਹੀਂ ਇਕੱਲੀ ਇਕੱਲੀ ਗੱਡੀ ਦੇ ਵੀ ਜਿਹੜੇ ਰਜਿਸਟਰ ਭਰੇ ਪਏ ਟੈਕਸਾਂ ਦੇ, ਪਤਾ ਹੀ ਨਹੀਂ ਚੱਲਦਾ ਜੀ, ਕਿਉਂਕਿ ਜਿੰਨਾ ਵੀ ਟਰੱਕ ਮਹਿਕਮਾ, ਇਹ ਸਾਰੇ ਅਨਪੜ੍ਹ ਮਹਿਕਮਾ ਜੀ, ਇਹ ਬਹੁਤੇ ਬੰਦੇ ਨਹੀਂ ਪੜ੍ਹੇ ਲਿਖੇ ਹੁੰਦੇ ਜੀ, ਇਸ ਕਰਕੇ ਬੜੇ ਇਹਨਾਂ ਨੂੰ ਰਸਤੇ ਵਿੱਚ ਖੱਜਲ ਖੁਆਲੀ ਹੋਣੀ ਪੈਂਦੀ ਆ। ਜਦੋਂ ਸਟਿੱਕਰ ਹੋਊਗਾ, ਕੋਈ ਬੰਦਾ ਆਪਣਾ ਕੰਪਿਊਟਰ ਰਾਹੀਂ ਚੈੱਕ ਕਰ ਸਕਦਾ ਜੀ ਉਹਨੂੰ, ਉਹਨੂੰ ਜਾਣੇ ਵਿੱਚ ਕੋਈ ਪ੍ਰੋਬਲਮ। ਕਿ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਜਿਹੜੇ ਮਿਨਿਸਟਰਸ ਬਣਾਏ ਜਾਂਦੇ ਨੇ ਜਾਂ ਫਿਰ ਜਿਹੜੇ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ਬਣਾਏ ਜਾਂਦੇ ਨੇ, ਉਹਨਾਂ ਨੂੰ ਉਸ ਫੀਲਡ ਦੀ ਕਈ ਵਾਰੀ ਕੋਈ ਨੌਲੇਜ ਹੁੰਦੀ ਨਹੀਂ ਹੈ, ਪਰ ਉਹਨਾਂ ਨੂੰ ਉਹ ਅਹੁਦੇ 'ਤੇ ਬਿਠਾ ਦਿੱਤਾ ਜਾਂਦਾ। ਅਤੇ ਜਿਵੇਂ ਕਿ ਹੁਣ ਸਰ ਨੂੰ ਨਿਯੁਕਤ ਕੀਤਾ ਵਾਈਸ ਪ੍ਰੈਜ਼ੀਡੈਂਟ, ਇਹ ਪਹਿਲਾਂ ਟਰੱਕ ਯੂਨੀਅਨ ਦੇ ਪ੍ਰਧਾਨ ਰਹਿ ਚੁੱਕੇ ਨੇ, ਅਤੇ ਇਹ ਨੌਲੇਜ ਹੋਣਾ, ਇਹ ਐਕਸਪੀਰੀਅੰਸ ਹੋਣਾ ਕਿੰਨਾ ਕੁ ਜ਼ਰੂਰੀ ਹੈ? ਅਤੇ ਸਰਕਾਰਾਂ ਨੂੰ ਜਾਂ ਫਿਰ ਪਾਰਟੀਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹੋ ਜਿਹੇ ਬੰਦੇ ਨੂੰ ਅੱਗੇ ਲੈ ਕੇ ਆਓ ਜਿਹਨੂੰ ਇਸ ਫੀਲਡ ਦੇ ਵਿੱਚ, ਪਰਟੀਕੁਲਰ ਫੀਲਡ ਦੇ ਵਿੱਚ ਐਕਸਪੀਰੀਅੰਸ ਹੋ? ਦੇਖੋ, ਜਿਹੜਾ ਕੰਮ ਦੀ ਜਿਹਨੂੰ ਕਹਿੰਦੇ ਹੁੰਦੇ ਆ, ਹਿੰਦੀ ਦੀ ਕਹਾਵਤ ਹੈ, ਜਿਸ ਕਾ ਕੰਮ ਉਸੀ ਕੋ ਸਾਜੇ। ਹੁਣ ਤੁਹਾਡੀ ਗੱਲ ਬਿਲਕੁਲ ਬਹੁਤ ਸਹੀ ਸਵਾਲ ਹੈ ਤੁਹਾਡਾ, ਵੀ ਜਿਹਨੂੰ ਨੌਲੇਜ ਨਹੀਂ ਹੈ ਉਸ ਬੰਦੇ ਨੂੰ ਚੱਕ ਕੇ ਉਸ ਚੀਜ਼ ਦਾ ਪ੍ਰਧਾਨ ਲਾ ਦੇਣਾ ਆ। ਉਹ ਇੱਕ ਵਾਰ ਗੱਲ ਸੁਣਾਉਂਦੇ ਹੁੰਦੇ ਸੀ ਸਾਡੇ ਬਜ਼ੁਰਗ, ਵੀ ਜੰਗਲ 'ਚ ਨਾ ਸਾਰੇ ਜਾਨਵਰ ਇਕੱਠੇ ਹੋ ਗਏ, ਉਹ ਕਹਿੰਦੇ ਵੀ ਸ਼ੇਰੇ ਕਾਹਤੇ ਰਾਜਾ ਬਣੇ, ਵੀ ਬਾਂਦਰ ਨੂੰ ਬਣਾਓ। ਉਹ ਇੱਦਾਂ ਬਾਂਦਰ ਰਾਜਾ ਬਣਾ ਤਿਆ, ਉੱਧਰ ਸ਼ੇਰ ਕਿਸੇ ਹਿਰਨ ਦੇ ਬੱਚੇ ਨੂੰ ਚੱਕ ਲੈ ਗਿਆ, ਉਹ ਸਾਰੇ ਇਕੱਠੇ ਹੋ ਕੇ ਚਲੇ ਗਏ ਉਹਦੇ ਕੋਲ, ਬਾਂਦਰ ਕੋਲ, ਵੀ ਸਰ ਛਡਾਓ ਜੀ ਇਹਨੂੰ। ਬਾਂਦਰ ਕਦੇ ਇਸ ਦਰਖਤ ਪਰ ਛਾਲ ਮਾਰ ਦੇਵੇ, ਕਦੇ ਉਸ ਦਰਖਤ ਪਰ ਛਾਲ ਮਾਰ ਦੇਵੇ, ਅਤੇ ਉਹ ਕਹਿੰਦੇ ਇੰਨੇ ਨੂੰ ਤਾਂ ਉਹਨੇ ਖਾ ਜਾਣਾ ਸ਼ੇਰ ਨੇ ਜਵਾਕ ਸਾਡਾ, ਕਹਿੰਦਾ ਮੈਂ ਤਾਂ ਮਿਹਨਤ ਕਰ ਰਿਹਾ। ਸੋ ਉਹ ਗੱਲ ਹੈ, ਜਿਹਨੂੰ ਜਿਹੜਾ ਕੰਮ ਵਾਸਤੇ ਜੋ ਬੰਦਾ ਬਣਿਆ ਉਹਨੂੰ ਉਹਦਾ ਉੱਦਾਂ ਹੀ ਮਿਲਣਾ ਚਾਹੀਦਾ। ਸਰਕਾਰਾਂ ਨੂੰ ਵੀ ਇਹੀ ਬੇਨਤੀ ਹੈ ਵੀ ਰਿਲੇਟਡ ਪਰਸਨ ਨੂੰ ਹੀ ਉਹ ਮਹਿਕਮਾ ਦੇਣਾ ਚਾਹੀਦਾ ਜਿਹਨੂੰ ਉਸ ਚੀਜ਼ ਦੀ ਨੌਲੇਜ ਹੋਵੇ। ਅਤੇ 12 ਜੁਲਾਈ ਨੂੰ ਹੋਣ ਵਾਲੇ ਧਰਨੇ ਦੇ ਬਾਰੇ ਕੀ ਅਪੀਲ ਕਰਨਾ ਚਾਹੋਗੇ ਦਰਸ਼ਕਾਂ? ਅਪੀਲ ਮੇਰੀ ਸਾਰੇ ਟਰਾਂਸਪੋਰਟ ਵਰਗ ਨੂੰ ਬੇਨਤੀ ਆ ਵੀ ਸਾਰੇ ਇਕੱਠੇ ਹੋ ਕੇ 11 ਵਜੇ ਪਟਿਆਲੇ ਟਰੱਕ ਯੂਨੀਅਨ 'ਤੇ ਪਹੁੰਚੋ। ਆਪਾਂ ਵੱਧ ਚੜ੍ਹ ਕੇ ਜਿੰਨਾ ਇਕੱਠ ਕਰਕੇ ਜਾਵਾਂਗੇ ਤਾਂ ਸੁੱਤੀ ਪਈ ਕੈਪਟਨ ਸਰਕਾਰ ਨੂੰ ਜਗਾਵਾਂਗੇ, ਤਾਂ ਉਹਨੂੰ ਪਤਾ ਚੱਲੇ ਵੀ ਪੰਜਾਬ ਦੇ ਵਿੱਚ ਕੀ ਆਲ ਇੰਡੀਆ ਦੇ ਵਿੱਚ ਕੋਈ ਟਰਾਂਸਪੋਰਟਰ ਵੀ ਹੈ, ਇਹ ਅਸੀਂ ਦਿਖਾਉਣਾ ਚਾਹੁੰਦੇ ਹਾਂ। ਆਖਿਰ ਦੇ ਵਿੱਚ PBC ਦੇ ਦਰਸ਼ਕਾਂ ਨੂੰ ਕੋਈ ਅਪੀਲ ਕਰਨਾ ਚਾਹੋ, ਤੁਹਾਡੇ ਤੋਂ ਆਪਣਾ ਸੰਦੇਸ਼ ਤੁਸੀਂ ਦੇ ਸਕਦੇ ਹੋ? ਸਾਡਾ ਸੰਦੇਸ਼ ਤਾਂ ਆਹੀ ਹੈ ਜੀ ਵੀ ਨਸ਼ਿਆਂ ਤੋਂ ਬਚ ਕੇ ਰਹੇ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਨੇ ਵੀ ਬਹੁਤ ਨੁਕਸਾਨ ਕਰਿਆ ਸਾਡੀ ਸਟੇਟ ਦਾ, ਅਤੇ ਕੁੜੀਆਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ ਤਾਂ ਕਿ ਬਾਹਰਲੇ ਦੇਸ਼ਾਂ 'ਚ, ਖੈਰ ਪੰਜਾਬ ਇਸ ਮਸਲੇ 'ਚ ਕਾਫੀ ਹੱਦ ਤੱਕ ਠੀਕ ਹੈ ਇੰਡੀਆ ਦੇ ਹੋਰ ਸੂਬਿਆਂ ਨਾਲੋਂ, ਅਤੇ ਬਾਹਰਲੇ ਦੇਸ਼ਾਂ 'ਚ ਸਾਡੇ ਸਟੇਟ ਦੀ ਪਲੱਸ ਸਾਡੇ ਦੇਸ਼ ਦੀ ਵੀ ਸ਼ਾਨ ਬਣੀ ਰਹੇ, ਕਿਉਂਕਿ ਬਾਹਰ ਬਹੁਤ ਸੁਣਨ ਨੂੰ ਮਿਲਦਾ ਕਿ ਤੁਹਾਡੇ ਉੱਥੇ ਐਂ ਹੁੰਦਾ। ਦਿੱਲੀ ਦਾ ਬਹੁਤ ਬੁਰਾ ਹਾਲ ਹੈ, ਤੁਸੀਂ ਦੇਖਦੇ ਹਾਂ ਦਿੱਲੀ ਤਾਂ ਡੇਲੀ, ਮੈਂ ਕਹਿੰਦਾ ਵੀ ਐਵਰੇਜ ਹੈਗੀ ਆ, 2-3 ਇੱਦਾਂ ਦੇ ਇੰਸੀਡੈਂਟ ਹੁੰਦੇ ਹੀ ਹੁੰਦੇ ਆ ਉੱਥੇ। ਸਾਡਾ ਤਾਂ ਇਹੀ ਸੰਦੇਸ਼ ਹੈ ਜੀ, ਵੀ ਰਲ ਮਿਲ ਕੇ ਰਹੋ ਜੀ।
ਇਹ ਸਾਡਾ ਸਾਰੀ ਦੁਨੀਆ ਤੱਕ ਸੰਦੇਸ਼ ਹੈ। ਸੋ ਬਹੁਤ ਬਹੁਤ ਧੰਨਵਾਦ ਸਰ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਸੋ ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸਿਮਰਨ ਹੰਸ ਨੂੰ ਦਿਓ ਇਜਾਜ਼ਤ।